हाँ जी वेलकम जी। आप सब का पंजाबी मिशन चैनल के उत्ते सब वीरों भैन का बजुर्गों का बहुत बहुत स्वागत है जी। जिस तरह तुम्हें पता आप ताडे वास्ते लेके इहदियां हर रोज़ खबरां ते लेके हाजिर हाँ नवीं खबरां गल करांगे जी आपां 26 जून की। सो स्टार्ट करते हैं आप जी नवी अपडेट्स, देखते हैं अज दी कुछ खास खबरां। तो जेकर तुसीं चैनल सबसक्राइब नहीं किया जरूर कर लिया करो, नाल जिहड़े बैल आइकन है उन्होंने जरूर प्रेस कर लिया करो। इस तो अलावा तुम्हें वीरों दस दिए जी मॉर्निंग अपडेट साढ़े सैकंड चैनल है अमीची टाइम्स, उत्ते हर रोज़ सवेर में असं जी ताज़िया खबर पाई दी हैं। सो दे जे अपना कोई वीर देखनिया चाहन सवेर दबर तो अं जाके जी चैक जरूर कर सकते हैं। सो सब तो पहला गल करिए जी एक वड्डी अपडेट आ रही है अज एक सिडनी तो जी वड्डी अपडेट आ रही है ऑस्ट्रेलिया तो। ऑस्ट्रेलिया में जोड़ा है जी लॉकडाउन जोड़ा लगा दिता गया है 2 हफ्तों वास्ते 2 वीक वास्ते। जी उत्थे दी सरकार है जी जी सिडनी जोड़ा शहर है तुहानू तुसीं जानते हैं काफ़ी मशहूर शहर है सिडनी, तो तकरीबन 50 लाख बंदा जोड़ा उस शहर के रहा है। तो उस शहर के भी तकरीबन जोड़े पिछले कुछ दिनों तो लगातार जोड़े डेल्टा वेरियंट के जोड़े केस है जी ये काफ़ी ज़्यादा आ रहे हैं, जिदे करके हुण उत्थे दी जिहड़ी सरकार आ उन्होंने फैसला लिया आ बे 2 हफ्ते तक जोड़ा लॉकडाउन जोड़ा जी लगा दिता जाए। तो ये जोड़ा लॉकडाउन है वीरों तकरीबन 9 जुलाई तक जोड़ा जी लगा रहना है हूँ, तो जिदे सारी चीज़ें जड़िया जी बंद कर दती जाए क्योंकि जोड़े ये वैरेंट जोड़ा जी काफ़ी स्पीड के ना उ फैल रहा है जिदे कारण हूँ सरकार ने जोड़ा ये व्डा जो स्टैप लेना पाया है। इस तो बाद गल करिए अगली अपडेट की। अगली जी वीरों अपडेट है अपनी हैगी है जी पूलिया तो। पूलिया के जोड़े गवर्नर तुरे है जी मिकेले एमिलियानो, उन्होंने एक जोड़ा नवा फैसला जोड़ा लिया नवा एक ऑर्डिनेंस जोड़ा पास किया। जिदा कि वीरों तुम्हें पता भी आप कल या शायद परसों वाली वीडियो के तुम असी एक इनफॉर्मेशन दी सी खबर बारे भी एक 27 साल का जोड़ा एक बंदा सगा जिदी कि खेतीबाड़ी के काम के जी मौत हो गई सी पूलिया के बंद का नाम जोड़ा सगा कमारा सगा कमारा फांता मादी नाम सगा बंदे का, तो यह माली का जोड़ा ओरिजिनल सगा बंदा। तो ये जो बंदा जोड़ा जी अपने खेतीबाड़ी का काम खत्म करके अपने घर में जा रहा है उस वक्त यदि रस्ते जी मौत हो गई सी गर्मी के कारण। सो इसनों देखते हुए जोड़े गवर्नर तुरे आ पूलिया के मिकेले एमिलियानो, उन्होंने एक नवा जो ऑर्डिनेंस जोड़ा जी वो पास किया है जोड़ा कि पूरी टेरेटरी के उत्ते जो वैलिड रहेगा पूरी स्टेट के जोड़ा प्रोवेदी मेन तो वीरों तुम तुम दस दें भी की चीज़ है। बेसिकली वीरों जोड़ा ये ऑर्डिनेंस जोड़ा आ जी य स्टॉप लगाया गया है जिहड़ा धुप्प दे थले लोग जिहड़े बंदे काम करते हैं उन्होंने जिहड़ा रोक दिता गया उस ते रोक लगाई गई है। ये जिहड़ा स्टॉप वीरों लगाया गया जी ये जिहड़ा आ दोपहर के 12 बजे तो लैके शाम के जिहड़े आ 6 बजे तक जिहड़ा रोक दिता गया इस काम नूं। पर इहदे विच किहड़ी तुहानूं चीज़ समझनी वो ये है बई जदों भी एक ईमेल जिहड़ी आ उहदा एक उहनां दा मैप हुंदा आ जिहदे विच उह दसदे आ मौसम की जानकारी दिंदे आ। सो जदों भी जिहड़ी ईमेल जिहड़ी कंपनी आ जां जिहड़ी एजेंसी आ वो इंडीकेशन दूगी भी अज इस टेरिटरी के उत्ते जोड़ा रिस्क ज़्यादा आ हाई अलर्ट जिदन जारी किया जाए भी जिदन भी कोई प्रॉब्लम पी जिदन लगता उन्होंने भी टैंपरेचर ज़्यादा हाई जा सकता है अज लोगों की जी प्रॉब्लम आ सकती लोगों उस दिन जोड़े लोग आ जी वो जोड़े आ दोपहर के 12 बजे तो लैके शाम के 4 बजे तक जोड़ा आ खेते बच्चे का काम जो नहीं करेंगे क्योंकि दोपहर तो 12 बजे तो लैके भी वो तकरीबन जो शाम के जो 4 बजे तक जी टैंपरेचर जो हों काफ़ी ज़्यादा हाई हों धुप जो बिल्कुल सिर पर आई होंगी है तो जिदे कारण लोगों की जी बहुत ज़्यादा परेशानी होंगी है। ये जो रूल आ जोड़ा 31 अगस्त तक जोड़ा आ विगोरे जो रहना एंटर रहना है। तो इस तो अलावा क्योंकि जो प्रोविडीमेंट तो जो लिया गया इस करके भी लिया गया क्योंकि इस तो पहला इस मुंडे के मरण तो पहला अगे भी कई होर जो वर्कर जोड़े आज जे लैबोरेटोरी स्टाजों जो काम करते थे उन्होंने अपनी जान जी गवा चुके आ इस करके क्योंकि जो टैंपरेचर से काफ़ी ज़्यादा गर्मी होंगी सी। तो उन्होंने कहा भी जोड़ा काम है जी ये कभी भी सफरूता मेहनत तो नहीं हो सकता यानी कि काम का मतलब ही नहीं है भी लोगों का असी हम खून पीए काम का मतलब भी जोड़ा भी बंदा काम करता है वो अपनी वो पूरी रिस्पैक्ट की जाए तो उस बंद की पूरी जी इज्जत के नाल काम कराया जाए यह मतलब ये नहीं है भी जेकर कोई खेती का काम करता है तो वह जोड़ा है पूरा दिन पागला वांगू बंदा खेतों के काम किया जाए। तो जिदन भी ये बंदा मरिया आ तकरीबन उदन 40 डिग्री टैंपरेचर से अपने काम तो यह 15 किलोमीटर जो साइकिल जो वापस जा रहे थे घर में जिदे करके रस्ते जी मौत हुई है तो 6 घंटे का जो मिलता सगा टोटल। सो ये जो प्रोवेदीमेंट तो जोड़ा जी लागू कर दिता गया है पूलिया स्टेट के जेकर अपने वीर सू पूलिया तो सुनते हैं सो तुम जी गल ध्यान रखियो भी तुहाडी स्टेट के जो रूल जोड़ा जी हूँ जोड़े गवर्नर तुरे वालों जोड़ा लागू कर दिता गया है। इस तो बाद गल करिए भी एक होर वड्डी अपडेट की जिहड़ी कि डेल्टा वेरियंट नूं लैके आ डेल्टा वेरियंट ते डेल्टा वेरियंट जिहड़ा डेल्टा प्लस वेरियंट आ दो वेरियंट जिहड़े हुण आ गए एक तां डेल्टा आ इस तों बाद एक डेल्टा प्लस जिहड़ा वो भी जिहड़ा आ गया इटली दे विच।
ਜਿਹੜੀ ਕਿ ਹੁਣ ਕਾਫੀ ਜਿਹੜੀ ਆ ਪ੍ਰੋਬਲਮ ਉਹਨੇ ਕ੍ਰੀਏਟ ਜਿਹੜੀ ਆ ਸਟਾਰਟ ਕਰ ਦਿੱਤੀ ਆ ਕਰਨੀ। ਇਟਲੀ ਵੀ ਤਕਰੀਬਨ 16.8% ਜਿਹੜੀ ਆ ਫੇਲ ਚੁੱਕਾ ਹੈ। ਇਸ ਤੋਂ ਇਲਾਵਾ ਇੰਗਲੈਂਡ ਦੇ ਵਿੱਚ ਅਤੇ ਪੁਰਤਗਾਲ ਦੇ ਵਿੱਚ ਵੀ ਜਿਹੜੇ ਕਾਫੀ ਜਿਹੜੇ ਕੁੰਤਾਜੀ ਜਿਹੜੇ ਇਹਦੇ ਵਿੱਚ ਆ ਰਹੇ ਆ ਲਗਾਤਾਰ। ਅਤੇ ਆਸਟ੍ਰੇਲੀਆ ਵਿੱਚ ਤੁਹਾਨੂੰ ਆਪਾਂ ਦੱਸਿਆ ਵੀ ਲੋਕਡਾਊਨ ਜਿਹੜਾ ਪਹਿਲੀ ਲਗਾਤਾ ਉਹਨਾਂ ਨੇ, ਅਤੇ ਇਸ ਨੂੰ ਦੇਖਦੇ ਹੋਏ ਜਿਹੜੇ ਅਜੇ ਇੱਕ ਇਮਨੋਲੋਜਿਸਟ ਆ ਅੰਤੋਨੇਲਾ ਵਿਓਲਾ, ਜਿਨ੍ਹਾਂ ਨੇ ਇੱਕ ਜਿਹੜੀ ਅਪਡੇਟ ਦਿੱਤੀ ਇਸ ਵੈਰੈਂਟ ਦੇ ਉੱਤੇ, ਉਹਨਾਂ ਨੇ ਕਿਹਾ ਆ ਵੀਰੋ ਵੀ ਜਿਹਨਾਂ ਲੋਕਾਂ ਨੇ ਸਿਰਫ ਹਾਲੇ ਇੱਕ ਡੋਜ਼ ਲੱਗੀ ਹੈ ਉਹ ਜਿਹੜੇ ਬੰਦੇ ਆ ਜੀ, ਜਦੋਂ ਉਹਨਾਂ ਨੂੰ ਉਹਨਾਂ ਦੇ ਵਿੱਚ ਜਿਹੜਾ ਵੈਰੈਂਟ ਇਹ ਐਂਟਰ ਹੋ ਸਕਦਾ ਹੈ, ਸਰੀਰ ਦੇ ਅੰਦਰ ਉਹਦੇ ਵਿੱਚ ਵੈਰੈਂਟ ਜਾ ਸਕਦਾ ਆ, ਅਤੇ ਉਹ ਦੂਜਿਆਂ ਨੂੰ ਇਨਫੈਕਟ ਵੀ ਕਰ ਸਕਦੇ ਆ ਬੰਦੇ, ਦੂਜਿਆਂ ਨੂੰ ਇਨਫੈਕਟ ਤਾਂ ਉਹ ਕਰ ਸਕਦੇ, ਉਸ ਤੋਂ ਇਲਾਵਾ ਉਹ ਆਪ ਬੰਦੇ ਜਿਹੜੇ ਬਿਮਾਰ ਵੀ ਹੋ ਸਕਦੇ ਆ। ਚਾਹੇ ਤੁਹਾਡੇ ਇੱਕ ਡੋਜ਼ ਲੱਗੀ ਵੀ ਆ ਤਾਂ ਵੀ ਤੁਸੀਂ ਜਿਹੜੇ ਇਸ ਵੈਰੈਂਟ ਦੇ ਨਾਲ ਬਿਮਾਰ ਹੋ ਸਕਦੇ ਆ, ਅਤੇ ਇੱਕ ਡੋਜ਼ ਜਿਹੜੀ ਆ ਜੀ ਤੁਹਾਡੀ ਸੇਫਟੀ ਜਿਹੜੀ ਇਸ ਵੈਰੈਂਟ ਦੇ ਨਾਲ ਜਿਹੜੀ ਆ ਨਹੀਂ ਕਰ ਰਹੀ ਹੈਗੀ। ਅਤੇ ਉਹਨਾਂ ਨੇ ਕਿਹਾ ਵੀ ਜਿਹੜੇ ਲੋਕਾਂ ਦੇ ਇੱਕ ਡੋਜ਼ ਲੱਗੀ ਹੈ, ਸਰਕਾਰ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਵੀ ਉਹਨਾਂ ਦੀ ਦੂਜੀ ਡੋਜ਼ ਜਿਹੜੀ ਹੈ ਜਲਦ ਤੋਂ ਜਲਦ ਜਿਹੜੀ ਆ ਲਗਾ ਦਿੱਤੀ ਜਾਵੇ, ਤਾਂ ਕਿ ਜਿਹੜੇ ਉਹ ਬੰਦੇ ਆ ਕਮ ਸੇ ਕਮ 2 ਡੋਜ਼ ਉਹਨਾਂ ਨੂੰ ਮਿਲ ਜਾਣ, ਤਾਂ ਕਿ ਉਹ ਸੇਫ ਜਿਹੜੀਆਂ ਆਪਣੇ ਆਪ ਨੂੰ ਥੋੜ੍ਹਾ ਬਹੁਤਾ ਕਰ ਲੈਣ। ਸੋ ਵੀਰੋ, ਜਿਨ੍ਹਾਂ ਦੇ ਇੱਕ ਡੋਜ਼ ਲੱਗੀ ਆ ਵੈਰੈਂਟ ਦੀ, ਤੁਹਾਡੇ ਫਾਈਜ਼ਰ ਦੀ ਲੱਗੀ ਜਾਂ ਮੋਡਰਨਾ ਦੀ ਲੱਗੀ ਹੈ, ਜਿਹੜੀ ਵੀ ਕੰਪਨੀ ਤੁਹਾਡੇ ਡੋਜ਼ ਲੱਗੀ ਹੈ, ਤੁਸੀਂ ਡੈਲਟਾ ਵੈਰੈਂਟ ਤੋਂ ਜਿਹੜੀਆਂ ਸੇਫ ਨਹੀਂ ਹੈਗੇ ਪੂਰੀ ਤਰ੍ਹਾਂ। ਅਤੇ ਇਸ ਤੋਂ ਇਲਾਵਾ ਬਾਕੀ ਤੀਜੀ ਡੋਜ਼ ਜਿਹੜੀ ਹੈ ਜੀ, ਉਹਦੇ ਬਾਰੇ ਵੀ ਹੁਣ ਸੋਚ ਰਹੇ ਹਾਂ ਵੀ ਤੀਜੀ ਡੋਜ਼ ਜਿਹੜੀ ਆ, ਕਿਉਂਕਿ ਤੀਜੀ ਡੋਜ਼ ਜਿਹੜੀ ਆ ਲਾਉਣੀ ਜਿਹੜੀ ਆ ਬੰਦ ਹੀ ਹੈ ਜਿਸ ਹਿਸਾਬ ਦੇ ਨਾਲ ਜਿਹੜੇ ਇਹ ਕੰਮ ਜਿਹੜੇ ਨਹੀਂ ਰੁਕ ਰਹੇ ਹੈਗੇ। ਸੋ ਇਸ ਕਰਕੇ ਤੀਜੀ ਡੋਜ਼ ਜਿਹੜੀ ਆ ਇਟਲੀ ਵਿੱਚ ਵੀ ਜਿਹੜੀ ਆ ਲੱਗ ਸਕਦੀ ਆਉਣ ਵਾਲੇ ਸਮੇਂ ਦੇ ਵਿੱਚ। ਅਤੇ ਜਿਹੜੇ ਇਹਦੇ ਕੇਸ ਆ ਜੀ, ਇੱਕ ਮਹੀਨੇ ਦੇ ਵਿੱਚ ਜਿਹੜੇ ਆ ਕੇਸ ਆ ਇਹਦੀ ਜਿਹੜੀ ਪਰਸੈਂਟੇਜ ਆ ਉਹ 4 ਗੁਣਾ ਜਿਹੜੀ ਆ ਵੱਧ ਰਹੀ ਆ। ਪਹਿਲਾਂ 4.2% ਸੀਗੀ ਇਹ, ਅਤੇ ਹੁਣ ਜਿਹੜੀ ਆ 16.8% ਜਿਹੜੀ ਆ ਪਹੁੰਚ ਗਈ ਆ ਇੱਕ ਮਹੀਨੇ ਦੇ ਵਿੱਚ ਵਿੱਚ। ਅਤੇ ਇਸ ਤੋਂ ਇਲਾਵਾ ਜਦੋਂ ਅਸੀਂ ਅਪਡੇਟ ਤੁਹਾਨੂੰ ਦੇਈ ਦੀਆਂ, ਆਪਣੇ ਕਾਫੀ ਸਾਰੀਆਂ ਸਿਸਟਰਸ ਅਤੇ ਕਾਫੀ ਆਪਣੇ ਵੀਰ ਜਿਹੜੇ ਹੁੰਦੇ ਆ, ਉਹਨਾਂ ਵਿੱਚੋਂ ਕਈ ਵੀਰ ਜਿਹੜੇ ਹੁੰਦੇ ਆ ਆਪਾਂ ਨੂੰ ਕਮੈਂਟ ਕਰਦੇ ਆ, ਅਤੇ ਆਪਾਂ ਨੂੰ ਪੁੱਛਦੇ ਹੁੰਦੇ ਆ ਵੀ ਭਾਅ ਜੀ ਅਸੀਂ ਜਿੱਦਾਂ ਹੁਣ ਡੋਜ਼ ਲਗਾਈਆਂ ਇਹਦਾ ਕੀ ਫਾਇਦਾ ਹੋਊਗਾ ਡੋਜ਼ ਲਗਾਉਣ ਦਾ, ਕਿਉਂਕਿ ਜੇਕਰ ਇਹ ਕੰਮ ਹੀ ਨਹੀਂ ਕਰ ਰਹੀਆਂ ਵੈਰੈਂਟ ਦੇ ਉੱਤੇ। ਸੋ ਵੀਰੋ, ਇੱਦਾਂ ਹੁੰਦਾ ਵੀ ਡੋਜ਼ ਦੇ ਵਿੱਚ ਕੁਛ ਕੁ ਪਰਸੈਂਟੇਜ ਤੁਹਾਨੂੰ ਜਿਹੜੀ ਆ ਫਾਇਦਾ ਹੋ ਸਕਦਾ, ਤੁਸੀਂ ਜੇਕਰ ਤੁਸੀਂ ਆਪਣੇ ਵੈਕਸੀਨ ਲਗਾਉਂਦੇ ਆ ਤਾਂ ਤੁਹਾਡੇ ਅੰਦਰ ਜਿਹੜੇ ਐਂਟੀਕੋਰਪੀ ਜਿਹੜੇ ਉਹ ਬਣਦੇ ਆ। ਸੋ ਜਿਹੜੇ ਉਹ ਐਂਟੀਕੋਰਪੀ ਜਿਹੜੇ ਹੁੰਦੇ, ਜਿਹੜੇ ਐਂਟੀਬੋਡੀਜ਼ ਹੁੰਦੀਆਂ ਅੰਦਰ ਜੀ, ਉਹ ਤੁਹਾਨੂੰ ਜਿਹੜੀਆਂ ਬਚਾਅ ਕਰ ਸਕਦੀਆਂ ਆ, ਕਿਉਂਕਿ ਜਿਹੜੇ ਵੈਰੈਂਟ ਆ ਜਿਹੜੇ ਆ ਇਹ ਜਿਹੜੇ ਵੈਕਸੀਨ ਆ ਆਪਣੇ, ਇਹ ਜਿਹੜੇ ਪੁਰਾਣੇ ਵੈਰੈਂਟ ਇੰਗਲਿਸ਼ ਵੈਰੈਂਟ ਹੋ ਗਏ ਜਾਂ ਉਸ ਤੋਂ ਪਹਿਲਾਂ ਦੇ ਵੈਰੈਂਟ ਹੋ ਗਏ, ਉਹਨਾਂ ਵਾਸਤੇ ਜਿਹੜਾ ਇਹ ਸੇਫ ਮੰਨੇ ਜਾ ਰਹੇ, ਉਹਨਾਂ ਨੂੰ ਜਿਹੜੀ ਆ ਪ੍ਰੋਟੈਕਸ਼ਨ ਕਰਦੇ ਆ। ਪਰ ਜਿੱਦਾਂ ਕਿ ਹੁਣ ਵੈਰੈਂਟ ਜਿਹੜੇ ਆ ਨਵੇਂ ਤੋਂ ਨਵੇਂ ਆ ਰਹੇ ਆ, ਇਹਦੇ ਵਿੱਚ ਜਿਹੜੀ ਪ੍ਰੋਬਲਮ ਆ ਰਹੀ ਆ। ਸੋ ਫਿਲਹਾਲ ਜਿਹੜੇ ਡੈਲਟਾ ਵੈਰੈਂਟ ਜਿਹੜਾ ਆਇਆ ਆ, ਡੈਲਟਾ ਪਲੱਸ ਆਇਆ, ਹਾਲੇ ਇਸ ਤੋਂ ਬਾਅਦ ਤੁਹਾਨੂੰ ਹੋਰ ਵੀ ਜਿਹੜੇ ਵੈਰੈਂਟ ਦੇਖਣ ਨੂੰ ਮਿਲਣੇ ਇਹਦੇ, ਅਤੇ ਇਹ ਜਿਹੜਾ ਕੰਮ ਹੈ ਜੀ ਲੰਬਾ ਚੱਲਣਾ ਆ। ਇੱਕ ਪਾਸੇ ਜਿਹੜੀ ਸਾਇੰਸ ਆ ਉਹ ਜਿਹੜੀ ਆ ਲਗਾਤਾਰ ਉਹਨਾਂ ਨੇ ਵੈਕਸੀਨ ਇਨਵੈਂਟ ਕਰੀ ਜਾਣੇ ਆ, ਅਤੇ ਦੂਜੇ ਪਾਸੇ ਜਿਹੜੇ ਵੈਰੈਂਟ ਆ ਉਹ ਵੀ ਲਗਾਤਾਰ ਜਿਹੜੇ ਨਵੇਂ ਤੋਂ ਨਵੇਂ ਆਈ ਜਾਣੇ ਆ। ਸੋ ਜਿਹੜੀ ਇਹ ਗੇਮ ਹੈ ਜੀ, ਇੱਦਾਂ ਜਿਹੜੀ ਅੱਗੇ ਵਧ ਰਹੀ ਜਾਣੀ ਆ। ਅਤੇ ਬਾਕੀ ਆਪਣੇ ਕਈ ਵੀਰ ਕਹਿੰਦੇ ਹੁੰਦੇ ਭਾਈ ਤੁਸੀਂ ਡਰਾ ਰਹੇ ਹਾਂ ਲੋਕਾਂ ਨੂੰ, ਸੋ ਅਸੀਂ ਡਰਾ ਨਹੀਂ ਬਿਲਕੁਲ ਵੀ ਰਹੇ ਹਾਂਗੇ ਕਿਸੇ ਨੂੰ। ਜੋ ਖਬਰਾਂ ਵੀਰੋ ਸਾਨੂੰ ਆਉਂਦੀਆਂ ਆ, ਤੁਹਾਨੂੰ ਆਪਾਂ ਸਿਰਫ ਉਹੀ ਖਬਰਾਂ ਦੱਸੀ ਦੀਆਂ। ਸੋ ਕਈ ਆਪਣੇ ਵੀਰ ਕਹਿੰਦੇ ਹੁੰਦੇ ਭਾਜੀ ਤੁਸੀਂ ਸਾਨੂੰ ਪੋਜ਼ਿਟਿਵ ਨਿਊਜ਼ ਵੀ ਦਿਆ ਕਰੋ ਕੋਈ। ਸੋ ਵੀਰੋ, ਅਸੀਂ ਤਾਂ ਚਾਹੁੰਦੇ ਹਾਂ ਅਸੀਂ ਤੁਹਾਨੂੰ ਰੋਜ਼ ਹੀ ਪੋਜ਼ਿਟਿਵ ਨਿਊਜ਼ ਦਈਏ, ਪਰ ਹੁਣ ਜੇ ਪਿੱਛੇ ਨਿਊਜ਼ ਵੀਰੋ ਨਹੀਂ ਆਉਂਦੀਆਂ, ਤੁਹਾਨੂੰ ਅਸੀਂ ਪੋਜ਼ਿਟਿਵ ਨਿਊਜ਼ ਜਿਹੜੀ ਆ ਨਹੀਂ ਦੇ ਸਕਦੇ। ਸੋ ਇਸ ਤੋਂ ਬਾਅਦ ਗੱਲ ਕਰੀਏ ਵੀਰੋ ਸਾਊਥ ਅਫਰੀਕਾ ਦੀ। ਸਾਊਥ ਅਫਰੀਕਾ ਦੇ ਵਿੱਚ ਜਿਹੜਾ ਹੈ ਜੀ ਇੱਕ ਨਵਾਂ ਰਿਕਾਰਡ ਜਿਹੜਾ ਕਾਇਮ ਕੀਤਾ ਗਿਆ ਆ ਡੈਲਟਾ ਵੈਰੈਂਟ ਦੇ ਨਾਲ, ਜਿਹੜੇ ਕੁੰਤਾਜੀ ਜਿਹੜੇ ਉੱਥੇ ਦੇ ਆ ਬਹੁਤ ਜ਼ਿਆਦਾ ਜਿਹੜੇ ਆ ਵੱਧ ਚੁੱਕੇ ਆ। ਅਤੇ ਉੱਥੇ ਜਿਹੜੇ ਗੌਰਮੈਂਟ ਆ ਉੱਥੇ ਦੀ, ਉਹਨਾਂ ਨੇ ਕਿਹਾ ਵੀ ਸਾਨੂੰ ਜਿਹੜੇ ਹੁਣ ਬਹੁਤ ਜਲਦ ਜਿਹੜੇ ਨਵੇਂ ਮਜ਼ੂਰੇ ਜਿਹੜੇ ਆ ਅਪਲਾਈ ਕਰਨੇ ਪੈਣੇ ਆ, ਨਹੀਂ ਤਾਂ ਸਾਡੇ ਹਾਲਾਤ ਜਿਹੜੇ ਆ ਬਹੁਤ ਜ਼ਿਆਦਾ ਖਰਾਬ ਹੋ ਜਾਣੇ ਆ। ਅਤੇ ਇਸ ਤੋਂ ਬਾਅਦ ਗੱਲ ਕਰੀਏ ਇਟਲੀ ਦੀ। ਇਟਲੀ ਦੇ ਵਿੱਚ ਵੀਰੋ ਹਾਲੇ ਤੱਕ 2.7 ਮਿਲੀਅਨ ਇਟਾਲੀਅਨ ਲੋਕ ਆ ਜਿਨ੍ਹਾਂ ਦੀ ਉਮਰ 60 ਸਾਲ ਤੋਂ ਉੱਤੇ ਆ, ਉਹਨਾਂ ਨੇ ਹਾਲੇ ਇੱਕ ਵੀ ਡੋਜ਼ ਜਿਹੜੀ ਆਪਣੀ ਨਹੀਂ ਲਵਾਈ ਹੈਗੀ। ਜਿਹੜੇ ਬੰਦੇ ਆ ਬੰਦੇ ਪਤਾ ਨਹੀਂ ਕਿੱਥੇ ਲੋਕ ਗਏ ਸਾਰੇ, ਬੰਦੇ ਲੱਭ ਨਹੀਂ ਰਹੇ ਸਰਕਾਰ ਨੂੰ ਵੀ ਕਿਹੜੇ ਕਿਹੜੇ ਬੰਦੇ ਡੋਜ਼ ਹਾਲੇ ਤੱਕ ਨਹੀਂ ਲੱਗੀਆਂ। ਤਕਰੀਬਨ 27 ਲੱਖ ਬੰਦਾ ਐਸਾ ਆ ਜੀ ਜਿਨ੍ਹਾਂ ਦੀ ਉਮਰ 60 ਸਾਲ ਤੋਂ ਜ਼ਿਆਦਾ ਆ, ਪਰ ਇਹਨਾਂ ਨੇ ਹਾਲੇ ਆਪਣੇ ਇੱਕ ਵੀ ਡੋਜ਼ ਜਿਹੜੀ ਨਹੀਂ ਲਵਾਈ। ਸੋ 60 ਸਾਲ ਦੀ ਜਿਹੜੀ ਗਿਣਤੀ ਸੀਗੀ ਇਹ ਕਾਫੀ ਚਿਰ ਪਹਿਲਾਂ ਤੋਂ ਜਿਹੜੀ ਇਹਨਾਂ ਨੂੰ ਬਾਜ ਪਈ ਸੀਗੀ ਤੁਸੀਂ ਆਪਣੇ ਡੋਜ਼ ਜਿਹੜੀਆਂ ਜੀ ਆ ਕੇ ਲਵਾਓ, ਪਰ ਹਾਲੇ ਤੱਕ ਜਿਹੜੀਆਂ ਡੋਜ਼ ਇਹਨਾਂ ਨੇ ਨਹੀਂ ਲਵਾਈਆਂ। ਅਤੇ ਇਹਨਾਂ ਦੀ ਬੇਵਕੂਫੀ ਕਾਰਨ ਜਿਹੜੇ ਲੋਕਾਂ ਜਿਹੜੇ ਬੱਚਿਆਂ ਦੇ ਅੱਗੇ ਵੈਕਸੀਨ ਜਿਹੜੇ ਲਗਾਉਣੇ ਸੀਗੇ, ਹੁਣ ਉਹ ਵੈਕਸੀਨ ਜਿਹੜੇ ਬੱਚਿਆਂ ਤੋਂ ਹਟਾ ਕੇ ਦੁਬਾਰਾ ਇਹਨਾਂ ਦੇ ਜਿਹੜੇ ਆ ਪਿੱਛੇ ਸਰਕਾਰ ਲਗਾ ਰਹੀ ਆ ਵੀ ਇਹਨਾਂ ਲੋਕਾਂ ਦੇ ਪਹਿਲਾਂ ਵੈਕਸੀਨ ਜਿਹੜੇ ਆ ਲਗਾਏ ਜਾਣ। ਸੋ ਉਮੀਦ ਕਰਦੇ ਹਾਂ ਵੀ ਜਿਹੜੇ ਸਿਆਣੇ ਲੋਕ ਆ ਆਪਣੇ ਇਹ ਚੀਜ਼ ਜਿਹੜੀ ਆ ਜ਼ਰੂਰ ਸੋਚਣਗੇ ਅਤੇ ਆਪਣੇ ਵੈਕਸੀਨ ਜਿਹੜੇ ਆ ਕੋਸ਼ਿਸ਼ ਕਰਨਗੇ ਵੀ ਲਵਾ ਲੈਣ। ਇਸ ਤੋਂ ਬਾਅਦ ਬਾਕੀ ਜਿਹੜੇ ਆ ਜੀ ਆਪਣੇ ਮਾਰਕੀਟ ਦੇ ਵਿੱਚ ਜਿਹੜੇ ਆ ਪਹਿਲੇ 3 ਜਿਹੜੇ ਕੇਸ ਆ ਡੈਲਟਾ ਵੈਰੈਂਟ ਦੇ ਜਿਹੜੇ ਆ ਅੱਜ ਆ ਚੁੱਕੇ ਆ। ਇਸ ਤੋਂ ਇਲਾਵਾ ਗੱਲ ਕਰੀਏ ਕ੍ਰਿਸਾਂਤੀ ਦੇ ਅੰਦਰ ਆ, ਕ੍ਰਿਸਾਂਤੀ ਜਿਹੜੇ ਵਾਇਰੋਲੋਜਿਸਟ ਇੱਥੇ ਦੇ ਕਾਫੀ ਵੱਡੇ, ਉਹਨਾਂ ਵੱਲੋਂ ਜ਼ੂਨੀ ਰੂਸੀਆਂ ਦਾ ਜਿਹੜਾ ਸਵਾਲ ਪੁੱਛਿਆ ਗਿਆ ਵੀ ਜ਼ੂਨੀ ਰੂਸੀ ਇਟਲੀ
ਗੱਲ ਕਰੀਏ ਵੀਰੋ ਸੋਮਵਾਰ ਦੀ, ਯਾਨੀ ਕਿ ਜਿਹੜਾ ਅਗਲਾ ਹਫ਼ਤਾ ਚੜ੍ਹਨਾ ਨੈਕਸਟ ਵੀਕ ਉਹਦੀ, ਅਗਲਾ ਜਿਹੜਾ ਵੀਕ ਹੈ ਜੀ ਹੁਣ ਕਾਫ਼ੀ ਜ਼ਿਆਦਾ ਗਰਮੀ ਲੈ ਕੇ ਆਉਣੀ ਉਹਨੇ, ਅਤੇ ਜਿਹੜੀਆਂ ਅਸਲੀ ਗਰਮੀਆਂ ਜਿਹੜੀਆਂ ਇਟਲੀ ਵਿੱਚ ਜਿਹੜੀਆਂ ਹੈ ਜੀ, ਉਹ ਜਿਹੜੀਆਂ 28 ਜੂਨ ਤੋਂ ਜਿਹੜੀਆਂ ਸਟਾਰਟ ਹੋ ਸਕਦੀਆਂ, ਸਟਾਰਟ ਹੋਣੀਆਂ ਇਟਲੀ ਵਿੱਚ। ਜਿਹੜੀ ਇੱਕ ਬਹੁਤ ਜਿਹੜੀਆਂ ਗਰਮ ਜਿਹੜੀਆਂ ਹਵਾਵਾਂ ਦੀ ਜਿਹੜੀ ਹੈ ਲਹਿਰ ਆਉਣੀਆਂ ਜਿਹੜੀ ਹੈ ਜੀ, ਜਿਹੜੀ ਕਿ ਅਫਰੀਕਾ ਤੋਂ ਜਿਹੜੀਆਂ ਗਰਮ ਹਵਾਵਾਂ ਜਿਹੜੀਆਂ ਆਉਣੀਆਂ ਇੱਥੇ, ਜਿਹਦੇ ਕਰਕੇ ਆਪਣਾ ਟੈਂਪਰੇਚਰ ਜਿਹੜਾ ਹੈ ਜੀ ਕਾਫ਼ੀ ਜ਼ਿਆਦਾ ਜਿਹੜਾ ਆ ਹਾਈ ਹੋ ਜਾਣਾ ਆ। ਇਟਲੀ ਦਾ ਟੈਂਪਰੇਚਰ ਜਿਹੜਾ ਆ ਜੀ 45 ਡਿਗਰੀ ਤੱਕ ਜਿਹੜਾ ਟੈਂਪਰੇਚਰ ਆਪਣਾ ਜਾਣਾ ਆ, ਅਤੇ ਇਹ ਜਿਹੜਾ ਟੈਂਪਰੇਚਰ ਜਿਹੜਾ ਹੈ ਜੀ 45 ਡਿਗਰੀ ਤੱਕ ਜਿਹੜਾ ਆ ਜਾ ਸਕਦਾ ਆ ਹਰ ਰੋਜ਼, 28 ਤਰੀਕ ਤੋਂ ਲੈ ਕੇ 30 ਜੂਨ ਤੱਕ ਜਿਹੜਾ ਟੈਂਪਰੇਚਰ ਹੈ ਬਹੁਤ ਜ਼ਿਆਦਾ ਗਰਮੀ ਇਟਲੀ ਵਿੱਚ ਜਿਹੜੀ ਆ ਪੈਣ ਦੀ ਜਿਹੜੀ ਆ ਉਹਨੇ ਅਲਰਟ ਜਾਰੀ ਕੀਤਾ ਆ। ਅਤੇ ਬਾਕੀ ਕੱਲ੍ਹ ਨੂੰ ਵੀ ਜਿਹੜਾ ਟੈਂਪਰੇਚਰ ਆਪਣਾ 35 ਡਿਗਰੀ ਤੱਕ ਜਿਹੜਾ ਜਾਣਾ ਆ, ਅਤੇ ਬਾਕੀ ਸੋਮਵਾਰ ਤੋਂ ਜਿਹੜੀ ਆ ਜੀ ਗਰਮੀ ਜਿਹੜੀ ਇਟਲੀ ਵਿੱਚ ਜਿਹੜੀ ਆ ਕਾਫ਼ੀ ਜ਼ਿਆਦਾ ਜਿਹੜੀ ਆ ਪੈਣੀ ਜਿਹੜੀ ਆ ਸਟਾਰਟ ਹੋ ਜਾਣੀ ਆ। ਇਸ ਤੋਂ ਇਲਾਵਾ ਵੀਰੋ ਅੱਜ ਭੁਚਾਲ ਆਇਆ ਜੀ, ਅੱਜ ਝਟਕੇ ਲੱਗੇ ਆ ਭੁਚਾਲ ਦੇ। ਇਹ ਜਿਹੜੀ ਖਬਰ ਆਪਾਂ ਜਿਹੜੀ ਸਾਡੇ ਸਵੇਰ ਦੀਆਂ ਜਿਹੜੀਆਂ ਖਬਰਾਂ ਹੁੰਦੀਆਂ ਉਹਦੇ ਵਿੱਚ ਆਪਾਂ ਔਰ ਵਾਲੀ ਤੁਹਾਨੂੰ ਦੱਸ ਚੁੱਕੇ ਹਾਂ, ਅਤੇ ਜੇ ਨਹੀਂ ਦੇਖੀ ਤੁਸੀਂ ਜਾ ਕੇ ਚੈੱਕ ਕਰ ਲਿਓ। ਅਤੇ ਇਸ ਤੋਂ ਬਾਅਦ ਵੀਰੋ ਗੱਲ ਕਰੀਏ ਤੰਪੂਨੇ ਦੀ, ਅੱਜ ਇਟਲੀ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਅੱਜ ਕੁੱਲ ਮਿਲਾ ਕੇ 2,24,493 ਜਿਹੜੇ ਆ ਜੀ ਤੰਪੂਨੇ ਕੀਤੇ ਗਏ ਆ। ਜੇਕਰ ਗੱਲ ਕਰੀਏ ਨਵੇਂ ਕੁੰਤਾਜੀ ਦੀ ਅਤੇ ਅੱਜ ਵੀਰੋ ਇਟਲੀ ਵਿੱਚ 838 ਜਿਹੜਾ ਕੇਸ ਆ ਜੀ ਨਵਾਂ ਆਇਆ ਆ, ਕੱਲ੍ਹ 753 ਕੇਸ ਆਇਆ ਸੀਗਾ। ਜੇਕਰ ਗੱਲ ਕਰੀਏ ਬੰਦੇ ਮਰਨ ਦੀ ਗਿਣਤੀ ਦੀ ਤਾਂ ਅੱਜ ਇਟਲੀ ਵਿੱਚ ਵੀਰੋ 40 ਬੰਦਿਆਂ ਦੀ ਜਾਨ ਗਈ ਹੈ। ਇਸ ਤੋਂ ਇਲਾਵਾ ਅੱਜ 3,301 ਜਿਹੜਾ ਬੰਦਾ ਹੈ ਜੀ ਠੀਕ ਵੀ ਹੋਇਆ ਹੈ। ਬਾਕੀ ਲੁੰਬਾਰਦੀਆ 'ਚ ਅੱਜ 115 ਕੇਸ ਆਏ, ਵੀਰੋ ਤੋਂ 38, ਕੰਪਾਨੀਆ 'ਚ 127, ਐਮੀਲੀਆ ਰੋਮਾਨੀਆ 'ਚ 65, ਪੇਮੋਂਤੇ 'ਚ 37, ਲਾਤਸੀਓ 'ਚ 80, ਪੂਲੀਆ ਦੇ ਵਿੱਚ 58, ਤੁਸਕਾਨਾ 'ਚ 52, ਸਿਚੀਲੀਆ 'ਚ 111, ਜੂਲੀਆ 'ਚ 19, ਮਾਰਕੇ 'ਚ 5, ਲਿਗੂਰੀਆ 'ਚ 8, ਅਬਰੂਸੋ 'ਚ 20, ਬੋਲਸਾਨੋ 'ਚ 7, ਕਲਾਬਰੀਆ 'ਚ 37, ਸਰਦੇਨੀਆ 'ਚ 19, ਉਮਰੀਆ 'ਚ 14, ਤ੍ਰਿੰਤੋ 'ਚ 3, ਬਾਜ਼ਲੀਕਾ 'ਚ 21, ਮੋਰੀਜ਼ੇ 'ਚ 4, ਅਤੇ ਵਾਲੇ ਦੋਸਤੋ 'ਚ ਅੱਜ ਕੋਈ ਕੇਸ ਨਹੀਂ ਆਇਆ। ਸਵੇਰ ਇਹ ਸੀਗੀਆਂ ਜੀ ਆਪਣੀਆਂ ਅੱਜ ਦੀਆਂ ਕੁਝ ਨਵੀਆਂ ਅਪਡੇਟਸ ਜਿਹੜੀਆਂ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀਆਂ ਆਈਆਂ। ਬਾਕੀ ਸਵੇਰ ਜਿਹੜੀਆਂ ਹੋਰ ਅਪਡੇਟਸ ਸੀਗੀਆਂ ਤੁਹਾਨੂੰ ਆਪਾਂ ਔਲਰੇਡੀ ਜਿਹੜੀਆਂ ਪਬਲਿਸ਼ ਕਰ ਦਿੱਤੀ ਉਹ ਵਾਲੀ ਵੀਡੀਓ ਚੈਨਲ ਦੇ ਉੱਤੇ, ਅਤੇ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਵੀਡੀਓ ਦੇਖੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜੀ ਆਪਾਂ ਹੁਣ ਕੱਲ੍ਹ ਦੀਆਂ ਨਵੀਆਂ ਅਪਡੇਟਸ ਦੇ ਨਾਲ, ਸੋ ਤਦ ਤੱਕ ਆਪਣੇ ਪਰਿਵਾਰ ਦਾ ਖਿਆਲ ਰੱਖਿਓ। ਮਿਲਦੇ ਹਾਂ ਜੀ ਆਪਾਂ ਨੈਕਸਟ ਅਪਡੇਟ ਦੇ ਨਾਲ ਅਗਲੀ ਵੀਡੀਓ ਦੇ ਵਿੱਚ।